फेसबुक लाइव के सारे दर्शकों मेरे वालों प्यार भरी सत श्री अकाल दोस्तों। पिछले कुछ दिनों तो रेगुलर ऑफिस दे विच काउंसलिंग, स्टूडेंट्स नू मिलना, स्टूडेंट्स नाल गलबात करनी, काफ़ी कुछ रेगुलर बेसिस पे रोज चलता सीगा। ये सारिया चीज़ा चलने के नाल नाल कल दा दिन जलंधर ऑफिस दे विच जदों मैं रहा तो काफ़ी स्टूडेंट्स नाल मिलिया, काफ़ी स्टूडेंट्स के सवालों के जवाब दिते, क्वेश्चनस कई चीज़ों के रिलेटेड क्वेश्चन सके जिदे विच किवें जाया जा सकता है, किहड़ी किहड़ी कॉलेज यूनिवर्सिटी दीआं ऑप्शनस ने, किहड़ा इनटेक अवेलेबल है, किहड़ा कोर्स स्टूडेंट नूं लैणा चाहीदा है। वो सारिया चीज़ों के विच जिहड़ी मेन चीज़ निकल के सामने आई है सारे स्टूडेंट्स नाल गल करदे होए, वो मेन चीज़ ये हैगी है कि स्टूडेंट अज भी SDS सिस्टम नूं समझ नहीं सकिया। अज की डेट च भी जो स्टूडेंट SDS नूं कंपेयर करता वो SPP के नाल ही कंपेयर करन लग जाता, और 80% बच्चे का क्वेश्चन अज की डेट च आके ये है कि सर मैं SDS कॉलेज में पढ़न जाना। सो अगे भी मैं कई बार कई TV शोज़ के राही अपनी काउंसलिंग के स्टूडेंट्स को समझाने की कोशिश की कि ये चीज़ बिल्कुल चेंज हो चुकी है। एक्चुअली स्टूडेंट का माइंड सैट 2012 तो SPP चल रहा है, और जो 2012 का SPP चल रहा है वो हजे तक स्टूडेंट के दिमाग के उदों की सगा जो SPP स्टार्ट होया 2012 के नंबर ऑफ कॉलेज 27 तो या 30 तो स्टार्ट हुए थे, 27-30 कॉलेज SPP कैटेगरी के अंडर से, उन्होंने आप SPP कॉलेज कह देंगे। जो आप उन्होंने SPP कॉलेज कह देंगे तो हर स्टूडेंट की आगे प्रेफरेंस ये होंगी सी, और हर कंसल्टेंट भी स्टूडेंट ये कहना कि तेरा दाखला SPP कॉलेज के होगा, वह मतलब ये वो कॉलेज जिहड़ा SPP के आधार पर बच्चे एडमिशन देने एलिजिबल हैगा। उस तो बाद कॉलेज के जिहड़ी नंबर से वधदे रहे, 37 हुए, 47 हुए। सो अल्टीमेटली चीज़ स्टूडेंट ने जो 7 साल आप कोई चीज़ की होनू दिमाग चो कढ़ना या उन्होंने भुलना बहुत सौखा नहीं होंगे। डेट से भी जो स्टूडेंट आता है वो स्टूडेंट आके की कहता कि मैं एक SDS कॉलेज के दाखला लेना चाहता। सो ये चीज़ को आप एक बार फिर कलैरीफाई कर दीए, ये चीज़ थोड़े दिमाग चंगी तरह होनी चाहिए है कि SDS कॉलेज नाम की कोई डेफिनेशन हुण नहीं हैगी, कोई भी कॉलेज SDS कॉलेज नहीं है, क्योंकि एक सैपरेट लिस्ट SDS कॉलेजेस दी नहीं हैगी, अनलाइक SPP SPP कॉलेजेस दी एक सैपरेट लिस्ट सी जिहड़ी तुसी ऑनलाइन जाके इमीग्रेशन की वैबसाइट से CIC की वैबसाइट से देख सकते सीगे। हुण वो लिस्ट नहीं हैगी, हुण अज दी डेट दे विच दो वक्रे वक्रे कैटेगरीज ने वीजा अप्लाई करन दिया। दो वक्री वक्री कैटेगरीज की ने, वन कैटेगरीज SDS, सैकेंड इज नॉन SDS कह लो, जनरल कह लो, कुछ भी उन्होंने तुम नाम दे सकते हो। जी SDS कैटेगरी है हम आज कॉलेजों के पहला कोई भी कॉलेज इन्हों चो किसी भी कैटेगरी के डिफाइंड नहीं है, कोई भी कॉलेज एक पर्टिकुलर कैटेगरी के नहीं है कि आ कॉलेज SDS लिस्ट च है, कोई SDS लिस्ट नहीं हैगी अज की डेट के अनलाइक SPP जिद एक लिस्ट होंगी सी उन्होंने कॉलेज के मैक्सीम कम्यूनिटी कॉलेज होंगे सी, कुछ यूनिवर्सिटी सगिया सरकारी है या प्राइवेट है उसके बच्चा पढ़न जाता सी, तो वह कहता मैं SPP कॉलेज से दाखला ले लो। SDS एक कैटेगरी है जिद वीज़ा अप्लाई कर सकते हो, और वो वीज़ा किसी भी कैनेडा के किसी भी कॉलेज के अप्लाई हो सकता है, चाहे वह यूनिवर्सिटी है, चाहे वह कम्यूनिटी कॉलेज है, चाहे वह प्राइवेट कॉलेज है, चाहे वह किसी प्राइवेट कॉलेज की किसी यूनिवर्सिटी एफिलिएशन है, किसी भी तरह का एजुकेशन प्रोवाइडर, हायर सैकेंडरी, पोस्ट सैकेंडरी जिन्हों कहते हैं, हायर प्लस टू तो बाद वाला, प्लस टू तो बाद की पढ़ाई कराने वाला कोई भी कॉलेज कैनेडा दे विच जे तुसी एलिजिबल हो SDS दे विच जान लई SDS दे अंडर तुसी अप्लाई कर सकते हो। डज नॉट मैटर वैदर यू आर गोइंग इन कम्यूनिटी कॉलेज, यूनिवर्सिटी, पब्लिक यूनिवर्सिटी या एक प्राइवेट कॉलेज, तुसी जे तीन शर्तां मैं अगे भी कई बार दस्या बड़ा सौखा है, सिर्फ तीन शर्तां जिहड़ा स्टूडेंट पूरियां करदा एलिजिबिलिटी वो तीन शर्तों की पूरी करता है वो SDS कैटागरी के अपना वीज़ा अप्लाई कर सकता है, अनलाइक इस चीज़ दे कि मैं SDS कॉलेज के जाए। हुण तीन शर्तां की ने, सब तो पहली शर्त तुहाडे IELTS ते आंदी है, तुहाडी IELTS की स्कोर कार्ड के उत्ते आती है। बड़ा सिंपल उन्होंने रखता कि जे तुहाडा IELTS के 6 ईच बैंड हैगे है, जे तुहाडे IELTS के हर मड्यूल के 6 6 6 या उस तो वध हैगे है, तुसी एलिजिबल हो SDS कैटेगरी अप्लाई करन दे।
ਜੇ ਤੁਹਾਡੇ 6 ਈਚ ਨਹੀਂ ਹੈਗੇ ਆਈ ਰਿਪੀਟ ਜੇ ਤੁਹਾਡੇ 6 ਈਚ ਨਹੀਂ ਹੈਗੇ ਤੁਹਾਡੇ ਬੈਂਡ ਮੰਨ ਲਓ ਲਿਸਨਿੰਗ ਚ 8 ਆ ਗਏ ਰੀਡਿੰਗ ਚ 7.5 ਆ ਗਏ ਸਪੀਕਿੰਗ ਦੇ ਵਿੱਚ 7 ਆ ਗਏ ਬਟ ਰਾਈਟਿੰਗ ਦੇ ਵਿੱਚ ਜੇ ਤੁਹਾਡੇ ਬੈਂਡ 5.5 ਰਹਿ ਗਏ ਤੁਸੀਂ ਐਲੀਜੀਬਲ ਨਹੀਂ ਹੈਗੇ SDS ਵਿੱਚ ਅਪਲਾਈ ਹੀ ਕਰਨ ਦੇ ਚਾਹੇ ਤੁਸੀਂ ਕਿਸੇ ਵੀ ਕਾਲਜ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਲਓ ਤੁਹਾਡਾ ਵੀਜ਼ਾ ਇੱਕ ਜਨਰਲ ਕੈਟਾਗਰੀ ਵਿੱਚ ਅਪਲਾਈ ਹੋਣਾ ਨਾ ਕਿ SDS ਕੈਟਾਗਰੀ ਦੇ ਵਿੱਚ ਅਪਲਾਈ ਹੋਣਾ ਸੋ ਇਹ ਸਭ ਤੋਂ ਪਹਿਲੀ ਸ਼ਰਤ ਹੈ ਜਿਹੜੀ SDS ਕੈਟਾਗਰੀ ਦੀ ਸ਼ਰਤ ਹੈ ਕਿ ਪਹਿਲਾਂ ਸਟੂਡੈਂਟ ਆਪਣੇ ਵੱਲ ਦੇਖੇ ਤੁਸੀਂ ਆਪਣੇ ਵੱਲ ਦੇਖਣਾ ਕਿ ਕੀ ਤੁਹਾਡੇ 6 ਈਚ ਹੈਗੇ ਆ ਜੇ ਤੁਹਾਡੇ 6 ਈਚ ਹੈਗੇ ਆ ਫਿਰ ਤੁਸੀਂ ਆਪਣੇ ਮੂੰਹ ਤੇ SDS ਨਾਮ ਲੈ ਕੇ ਆਓ ਜੇ ਤੁਹਾਡੇ 6 ਈਚ ਨਹੀਂ ਹੈਗੇ ਫਿਰ ਤੁਸੀਂ SDS ਦਾ ਨਾਮ ਵੀ ਆਪਣੇ ਮੂੰਹ ਤੇ ਨਾ ਲੈ ਕੇ ਆਓ ਬਿਕੋਜ਼ ਫਿਰ ਤੁਸੀਂ ਜਨਰਲ ਕੈਟਾਗਰੀ ਜਾਂ ਨਾਨ SDS ਕੈਟਾਗਰੀ ਦੇ ਵਿੱਚ ਵੀਜ਼ਾ ਅਪਲਾਈ ਕਰਨਾ ਜਿਹਦਾ ਵੀਜ਼ਾ ਰਿਜ਼ਲਟ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਅੱਜ ਦੀ ਡੇਟ 'ਚ ਜੇ ਦੇਖਿਆ ਜਾਏ ਰੈਗੂਲਰ ਬੇਸਿਸ ਤੇ ਬਹੁਤ ਸਾਰੇ ਸਟੂਡੈਂਟਸ ਦੇ ਵੀਜ਼ੇ ਆ ਰਹੇ ਆ ਜਿਨ੍ਹਾਂ ਦੇ ਕਿਸੇ ਇੱਕ ਮੋਡਿਊਲ 'ਚ 5.5 ਨੇ ਜਾਂ 2 ਮੋਡਿਊਲ 'ਚ 5.5 ਨੇ ਜਾਂ ਕਿਸੇ 'ਚ 5 ਰਹਿ ਗਏ ਬਟ ਓਵਰਆਲ 6 ਜਾਂ 6.5 ਹੈਗੇ ਆ ਸੋ ਨਾਨ SDS ਜੇ ਤੁਸੀਂ ਅਪਲਾਈ ਕਰਦੇ ਹੋ ਇਹਦਾ ਮਤਲਬ ਕਿਤੇ ਵੀ ਇਹ ਨਹੀਂ ਹੈਗਾ ਕਿ ਤੁਹਾਡਾ ਵੀਜ਼ਾ ਨਹੀਂ ਲੱਗਣਾ ਜਾਂ ਵੀਜ਼ਾ ਦਾ ਜਿਹੜਾ ਸਕਸੈਸ ਰੇਟ ਹੈ ਉਹ ਘੱਟ ਹੈ ਬਿਲਕੁਲ ਘੱਟ ਨਹੀਂ ਹੈ ਤੁਸੀਂ ਐਲੀਜੀਬਲ ਹੋ ਤੁਸੀਂ 6 ਈਚ ਬੈਂਡ ਲੈ ਲਏ ਫਿਰ ਪੁੱਛੋ ਕਿ ਕੀ ਤੁਸੀਂ SDS 'ਚ ਅਪਲਾਈ ਕਰ ਸਕਦੇ ਹੋ ਜੇ ਤੁਸੀਂ 6 ਈਚ ਬੈਂਡ ਤੇ ਨਹੀਂ ਸਟੈਂਡ ਕਰਦੇ ਤੁਸੀਂ SDS ਦੇ ਵਿੱਚ ਅਪਲਾਈ ਹੀ ਨਹੀਂ ਕਰ ਸਕਦੇ ਬਾਕੀ ਦੋਨੋਂ ਸ਼ਰਤਾਂ ਤੁਹਾਡੇ ਲਈ ਐਪਲੀਕੇਬਲ ਨਹੀਂ ਹੈਗੀਆਂ ਕਿਉਂਕਿ ਪਹਿਲੀ ਐਲੀਜੀਬਿਲਟੀ ਤੁਸੀਂ ਖਤਮ ਕਰਤੀ ਹੁਣ ਜਿਹੜੇ ਸਟੂਡੈਂਟ ਦੇ 6 ਈਚ ਹੈਗੇ ਆ ਉਹਨੂੰ ਅੱਗੋਂ ਦੀ ਦੋ ਸ਼ਰਤਾਂ ਹੋਰ ਹੈ ਜਿਹੜੀਆਂ ਬੈਸੀ ਵੱਲੋਂ ਰੱਖੀਆਂ ਗਈਆਂ ਉਹ ਦੋ ਸ਼ਰਤਾਂ ਕੀ ਹੈਗੀਆਂ ਕਿ 6 ਈਚ ਤੋਂ ਬਾਅਦ ਫਸਟ ਥਿੰਗ ਇਜ਼ GIC ਗਰੰਟਿਡ ਇਨਕਮ ਸਰਟੀਫਿਕੇਟ GIC ਖਾਤਾ ਹਰ ਬੱਚੇ ਨੂੰ ਪਤਾ ਅੱਜ ਦੀ ਡੇਟ ਦੇ ਵਿੱਚ ਜਿਹੜਾ ਕੈਨੇਡਾ ਜਾਣਾ ਚਾਹੁੰਦਾ ਕਿ GIC ਅਕਾਊਂਟ ਤੁਸੀਂ ਕੈਨੇਡਾ ਦੇ ਵਿੱਚ ਖੁਲਾਓਗੇ ICICI ਉੱਥੇ ਜਾਂ ਨੋਵਾ ਸਕੋਸ਼ੀਆ ਬੈਂਕ ਦੇ ਵਿੱਚ ਉਹ GIC ਅਕਾਊਂਟ ਜਦੋਂ ਤੁਸੀਂ ਉੱਥੇ ਖੁਲਾਓਗੇ ਉਸ GIC ਅਕਾਊਂਟ ਦੇ ਵਿੱਚ ਅੱਜ ਦੀ ਡੇਟ 'ਚ ਹਜੇ ਤੱਕ ਵੀ GIC ਚੇਂਜ ਨਹੀਂ ਹੋਇਆ $10,200 ਹੀ ਹੈ ਤੁਸੀਂ ਉਸ GIC ਅਕਾਊਂਟ ਦੇ ਵਿੱਚ $10,200 ਆਪਣਾ ਟ੍ਰਾਂਸਫਰ ਕਰੋਗੇ ਉਹ $10,000 ਤੁਹਾਨੂੰ ਤੁਹਾਡੇ ਲਿਵਿੰਗ ਐਕਸਪੈਂਸ ਲਈ ਅਗਲੇ 1 ਸਾਲ ਤੱਕ ਕਿਸ਼ਤਾਂ ਦੇ ਵਿੱਚ ਖਰਚੇ ਦੇ ਤੌਰ ਤੇ ਤੁਹਾਨੂੰ ਮਿਲਦਾ ਰਹੂਗਾ ਉੱਥੇ ਦੀ ਗਵਰਨਮੈਂਟ ਵੱਲੋਂ ਤੁਸੀਂ ਆਪਣੇ ਕਾਰਡ ਤੋਂ ਵਿਡਰਾਅ ਕਰੋਗੇ ਜਿਹਦੀ ਇੱਕ ਮੰਥਲੀ ਲਿਮਿਟ ਹੋਊਗੀ ਉਸ ਮੰਥਲੀ ਲਿਮਿਟ ਦੇ ਬੇਸਿਸ ਦੇ ਉੱਤੇ ਤੁਸੀਂ ਕਰਾ ਸਕਦੇ ਹੋ ਸੋ ਦੂਜੀ ਸ਼ਰਤ ਕੀ ਹੋਗੀ ਦੂਜੀ ਸ਼ਰਤ ਹੋਗੀ GIC ਡਿਪੋਜ਼ਿਟ ਕਰਨਾ ਬਹੁਤ ਸਾਰੇ ਸਟੂਡੈਂਟਸ ਇੱਦਾਂ ਦੇ ਨੇ ਜਿਹੜੇ 6 ਈਚ ਤਾਂ ਲੈ ਲਏ ਬਟ ਜਿਹੜੇ ਕਹਿੰਦੇ ਆ ਕਿ ਮੈਂ GIC ਨਹੀਂ ਜਮ੍ਹਾਂ ਕਰਾਉਣਾ ਮੈਂ ਫੰਡ ਦੇ ਬੇਸ ਤੇ ਫਾਈਲ ਲਾ ਦੇਣੀ ਹੈ ਹੁਣ ਪਹਿਲੀ ਸ਼ਰਤ ਸੀਗੀ ਆਪਣੀ ਕਿ 6 ਈਚ ਹੋਣੀ ਚਾਹੀਦੀ ਹੈ ਸ਼ਰਤ ਪੂਰੀ ਹੋ ਗਈ ਹਾਂਜੀ ਤੁਸੀਂ ਅਪਲਾਈ ਕਰ ਸਕਦੇ ਹੋ SDS ਦੇ ਵਿੱਚ ਸ਼ਰਤ ਪੂਰੀ ਨਹੀਂ ਹੋ ਗਈ SDS ਨੂੰ ਕਾਟਾ ਮਾਰ ਦਿਓ ਤੁਸੀਂ ਦੂਜੇ ਪਾਸੇ ਆ ਜਾਓ ਹੁਣ ਜਿਹਦੀ ਸ਼ਰਤ ਪੂਰੀ ਹੋ ਗਈ ਉਹਦੇ ਲਈ ਦੂਸਰਾ ਸਟੈਪ ਕੀ ਹੈਗਾ ਕਿ ਭਾਈ ਆਪਣਾ GIC ਜਮ੍ਹਾਂ ਕਰਾਓ ਤੁਸੀਂ ਰੈਡੀ ਹੋ GIC ਜਮ੍ਹਾਂ ਕਰਾਉਣ ਲਈ ਤੁਸੀਂ GIC ਕਰਾਤਾ ਤੁਹਾਡੀ ਦੂਜੀ ਸ਼ਰਤ ਵੀ ਪੂਰੀ ਹੋ ਗਈ ਤੁਸੀਂ ਕਹਿੰਦੇ ਹੋ ਮੈਂ GIC ਨਹੀਂ ਕਰਾਉਣਾ ਸਿਰਫ ਫੰਡ ਦਿਖਾ ਕੇ ਵੀਜ਼ਾ ਅਪਲਾਈ ਕਰਨਾ ਅਗੇਨ ਜਨਰਲ ਕੈਟਾਗਰੀ ਦੇ ਵਿੱਚ ਅਪਲਾਈ ਕਰਨ ਵਾਲੇ ਪਾਸੇ ਆ ਜਾਓ ਫਿਰ SDS ਨੂੰ ਕਾਟਾ ਮਾਰ ਦਿਓ ਸੋ ਜਦੋਂ ਤੁਸੀਂ GIC ਜਮ੍ਹਾਂ ਕਰਾਤੀ ਦੋ ਸ਼ਰਤਾਂ ਪੂਰੀਆਂ ਹੋ ਗਈਆਂ 6E GIC ਤੀਜੀ ਸ਼ਰਤ ਤੇ ਆ ਜਾਈਏ ਜਿਹਦੇ ਵਿੱਚ ਉਹ ਕਹਿੰਦੇ ਆ 1 year ਟਿਊਸ਼ਨ ਫੀਸ ਅੱਗੇ 6 ਮਹੀਨੇ ਦੀ ਫੀਸ SPP 'ਚ ਚੱਲਦੀ ਸੀ ਉਹ ਵੀ SPP ਦੀ ਇੱਕ ਕੰਪਲਸ਼ਨ ਸੀ ਕਿ 6 ਮਹੀਨੇ ਦੀ ਫੀਸ ਬੱਚੇ ਨੇ ਦਿੱਤੀ ਹੋਣੀ ਚਾਹੀਦੀ ਹੈ ਜਦੋਂ ਦਾ SDS ਆਇਆ ਉਦੋਂ ਦਾ ਇਮੀਗ੍ਰੇਸ਼ਨ ਨੇ ਕਰਤਾ 1 ਸਾਲ ਦੀ ਟਿਊਸ਼ਨ ਫੀਸ 1 year ਟਿਊਸ਼ਨ ਫੀ ਰਿਸੀਟ ਉਹਨਾਂ ਨੂੰ ਚਾਹੀਦੀ ਹੈਗੀ ਐਮਬੈਸੀ ਨੂੰ ਤੁਹਾਨੂੰ SDS ਕੈਟਾਗਰੀ ਦੇ ਅੰਡਰ ਵੀਜ਼ਾ ਅਪਲਾਈ ਕਰਨ ਲਈ ਜਦੋਂ ਅਸੀਂ ਆਨਲਾਈਨ ਜਾ ਕੇ ਵੀਜ਼ਾ ਅਪਲਾਈ ਕਰਦੇ ਹਾਂ ਇਹ ਚੀਜ਼ਾਂ ਅਪਲੋਡ ਹੁੰਦੀਆਂ ਸਾਲ ਦੀ ਟਿਊਸ਼ਨ ਫੀਸ ਅਪਲੋਡ ਹੁੰਦੀ ਹੈ GIC ਅਪਲੋਡ ਹੁੰਦੀ ਹੈ ਤਾਂ ਉਹ SDS ਵਾਲੇ ਪੇਜ ਤੇ ਲਿਜਾ ਕੇ ਵੀਜ਼ਾ ਅਪਲਾਈ ਹੁੰਦਾ ਕਿ ਇਹ SDS ਕੈਟਾਗਰੀ ਦੇ ਵਿੱਚ ਵੀਜ਼ਾ ਅਪਲਾਈ ਹੋ ਗਿਆ ਸੋ ਜਦੋਂ ਤੀਜੀ ਸ਼ਰਤ ਦੈਟ ਮੀਨਸ 1 year ਟਿਊਸ਼ਨ ਫੀਸ ਉਹ ਚਾਹੇ ਤੁਹਾਡੇ ਲੈਟਰ ਆਫ ਅਸੈਪਟੈਂਸ ਦੇ ਰੂਪ ਚ ਹੈ ਚਾਹੇ ਉਹ ਤੁਸੀਂ ਕਾਲਜ ਤੋਂ ਯੂਨੀਵਰਸਿਟੀ ਤੋਂ ਰਿਸੀਟ ਮੰਗਾਈ ਹੈ ਕਿ ਆਪ ਮੈਂ ਪੈਸੇ ਟ੍ਰਾਂਸਫਰ ਕੀਤੇ ਸੀਗੇ ਸਾਲ ਦੀ ਫੀਸ ਦੇ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਤੁਸੀਂ ਪ੍ਰੂਵ ਕਰਦੇ ਹੋ ਉਹ 3 ਚੀਜ਼ਾਂ ਹੁਣ ਹੋ ਗਈਆਂ ਇਹ 3 ਚੀਜ਼ਾਂ ਤੋਂ ਬਾਅਦ ਤੁਸੀਂ SDS ਕੈਟਾਗਰੀ ਦੇ ਵਿੱਚ ਆਪਣਾ ਵੀਜ਼ਾ ਅਪਲਾਈ ਕਰ ਦਿੰਦੇ ਹੋ ਐਂਡ ਯੂ ਆਰ ਗ੍ਰਾਂਟਿਡ ਅ ਵੀਜ਼ਾ ਜਿਹੜਾ ਵੀਜ਼ਾ ਲੱਗਦਾ ਚਾਹੇ ਉਹ SDS ਕੱਲ ਮੈਨੂੰ ਬੜਾ ਵਧੀਆ ਸਵਾਲ ਕਿਸੇ ਨੇ ਪੁੱਛਿਆ ਸਟੂਡੈਂਟ ਕਹਿੰਦਾ ਭਾਜੀ SDS ਦੇ ਵਿੱਚ ਜਿਹੜਾ ਵੀਜ਼ਾ ਲੱਗਦਾ ਜਾਂ ਜਨਰਲ ਕੈਟਾਗਰੀ ਨਾਨ SDS 'ਚ ਜਿਹੜਾ ਵੀਜ਼ਾ ਲੱਗਦਾ ਕੀ ਉਸ ਵੀਜ਼ੇ 'ਚ ਵੀ ਕੋਈ ਫਰਕ ਹੈ ਕੀ ਉਹਨਾਂ ਵੀਜ਼ਿਆਂ ਦਾ ਇਦਾਂ ਦਾ ਵੀ ਕੋਈ ਫਰਕ ਹੈ ਕਿ ਕੱਲ ਨੂੰ ਪੋਸਟ ਸਟੱਡੀ ਵਰਕ ਵੀਜ਼ਾ ਲੈਣਾ ਹੋਵੇ ਉਹਦੇ ਕਰਕੇ ਕੋਈ ਪ੍ਰੋਬਲਮ ਹੁੰਦੀ ਹੈ ਕੱਲ ਨੂੰ PR ਲੈਣੀ ਹੋਵੇ TR ਲੈਣੀ ਹੋਵੇ ਵਰਕ ਪਰਮਿਟ 'ਚ ਕਨਵਰਟ ਕਰਨਾ ਹੋਵੇ ਕਿਸੇ ਵੀ ਤਰ੍ਹਾਂ ਨਾਲ ਕੀ ਉਹਦਾ ਕੋਈ ਹੋਰ ਇਫੈਕਟਸ ਤੇ ਨਹੀਂ ਹੈਗੇ
ਕਿ ਜੇ ਮੇਰੇ 6 ਈਚ ਨਹੀਂ ਹੈਗੇ ਮੈਂ ਦੁਬਾਰਾ ਆਇਲਟਸ ਦਾ ਪੇਪਰ ਦੇ ਲੈਣਾ, ਬਟ ਜੇ ਇਹਦੇ ਕੋਈ ਹੋਰ ਆਫਟਰ ਇਫੈਕਟਸ ਨੇ ਕਿ ਕੱਲ ਨੂੰ ਉੱਥੇ ਜਾ ਕੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਖਰਾਬੀ ਪਰੇਸ਼ਾਨੀ ਹੋਏਗੀ ਤੇ ਮੈਂ ਫਿਰ ਨੌਨ SDS 'ਚ ਨਹੀਂ ਅਪਲਾਈ ਕਰਦਾ, ਮੈਂ ਆਇਲਟਸ ਇੱਕ ਵਾਰੀ ਫਿਰ ਰਿਪੀਟ ਕਰ ਲੈਂਦਾ। ਸੋ ਆਈ ਵਾਂਟ ਟੂ ਮੇਕ ਦਿਸ ਵੈਰੀ ਕਲੀਅਰ ਕਿ ਜੇ ਤੁਸੀਂ 6 ਈਚ ਨਹੀਂ ਹੈਗੇ ਜਾਂ GIC ਨਹੀਂ ਟ੍ਰਾਂਸਫਰ ਕਰਦੇ ਜਾਂ ਸਿਰਫ 6 ਮਹੀਨੇ ਦੀ ਫੀਸ ਦੇ ਨਾਲ ਟ੍ਰਾਂਸਫਰ ਕਰ ਰਹੇ ਹੋ, ਅਪਲਾਈ ਕਰ ਰਹੇ ਹੋ, ਤੁਹਾਨੂੰ ਉੱਥੇ ਜਾ ਕੇ SDS ਦੇ ਵਿੱਚ ਵੀਜ਼ਾ ਲਿੱਤੇ ਜਾਂ ਨੌਨ SDS ਦੇ ਵਿੱਚ ਵੀਜ਼ਾ ਲਿੱਤੇ ਦਾ ਕੋਈ ਵੀ ਇਫੈਕਟ ਨਹੀਂ ਹੋਊਗਾ, ਕੋਈ ਵੀ ਉਹਦੇ ਨੈਗੇਟਿਵ ਪੁਆਇੰਟਸ ਨਹੀਂ ਹੈਗੇ। ਜਿਹੜਾ ਵੀਜ਼ਾ ਅਲਟੀਮੇਟਲੀ ਉਹਦੇ ਵਿੱਚ ਵੀ ਕੈਨੇਡਾ ਦਾ ਸਟੱਡੀ ਵੀਜ਼ਾ ਲੱਗ ਰਿਹਾ, ਚਾਹੇ ਉਹ SDS ਕੈਟਾਗਰੀ ਹੈ ਚਾਹੇ ਉਹ ਨੌਨ SDS ਕੈਟਾਗਰੀ ਆ, ਉਹਦੇ ਵਿੱਚ ਵੀ ਕੈਨੇਡਾ ਦਾ ਹੀ ਸਟੱਡੀ ਵੀਜ਼ਾ ਲੱਗ ਰਿਹਾ। ਸੋ ਉਹ ਇਹ ਇੱਕ ਇੱਦਾਂ ਦੀ ਚੀਜ਼ ਸੀ ਜਿਹੜੀ ਮੈਂ ਪਿਛਲੇ 2-3 ਦਿਨਾਂ ਤੋਂ ਅਬਜ਼ਰਵ ਕਰ ਰਿਹਾ ਸੀਗਾ। ਰੈਗੂਲਰ ਰੋਜ਼ ਦੇ ਰੋਜ਼ ਕੋਈ ਨਾ ਕੋਈ ਸਟੂਡੈਂਟ ਆ ਕੇ ਇਹ ਕੁਐਸਚਨ ਪੁੱਛਦਾ ਸੀਗਾ ਕਿ ਭਾਜੀ SDS ਕਾਲਜ ਦੇ ਵਿੱਚ ਜਾਣਾ ਜਾਂ SDS ਕਾਲਜ ਦੇ ਵਿੱਚ ਜੇ ਨਹੀਂ ਜਾਊਂਗਾ, SDS ਕੈਟਾਗਰੀ ਦੇ ਵਿੱਚ ਵੀਜ਼ਾ ਅਪਲਾਈ ਨਹੀਂ ਕਰੂੰਗਾ ਤੇ ਕੱਲ ਨੂੰ ਉੱਥੇ ਜਾ ਕੇ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਸਕਦੀਆਂ, ਵੀਜ਼ਾ ਕਨਵਰਟ ਕਰਨ 'ਚ, ਵਰਕ ਪਰਮਿਟ ਲੈਣ ਦੇ ਵਿੱਚ ਜਾਂ ਆਪਣੀ PRTR ਕਰਨ ਦੇ ਵਿੱਚ। ਸੋ ਆਈ ਹੈਵ ਟ੍ਰਾਈਡ ਟੂ ਮੇਕ ਦਿਸ ਵੈਰੀ ਕਲੀਅਰ ਕਿ SDS ਕਾਲਜ ਨਾਮ ਦੀ ਕੋਈ ਚੀਜ਼ ਨਹੀਂ ਐਗਜ਼ਿਸਟ ਕਰਦੀ। ਪਹਿਲਾਂ SPP ਕਾਲਜਿਸ ਐਗਜ਼ਿਸਟ ਕਰਦੇ ਸੀ, ਹੁਣ SDS ਕਾਲਜ ਨਾਮ ਦੀ ਕੋਈ ਚੀਜ਼ ਐਗਜ਼ਿਸਟ ਨਹੀਂ ਕਰਦੀ। ਤੁਹਾਡਾ ਪ੍ਰੋਫਾਈਲ ਹੈ, ਤੁਹਾਡੀ ਐਲੀਜੀਬਿਲਟੀ ਹੈ, ਤੁਸੀਂ ਐਲੀਜੀਬਲ ਹੋ ਗਏ, ਤੁਸੀਂ 6 ਸੀਜ਼ ਲੈ ਲਏ, ਤੁਸੀਂ SDS ਕੈਟਾਗਰੀ ਦੇ ਵਿੱਚ ਵੀਜ਼ਾ ਅਪਲਾਈ ਕਰ ਸਕਦੇ ਹੋ ਕੈਨੇਡਾ ਦਾ ਔਰ ਉੱਥੇ ਜਾ ਕੇ ਪੜ੍ਹਾਈ ਕਰ ਸਕਦੇ ਹੋ। ਤੁਸੀਂ 6 ਈਚ ਨਹੀਂ ਲਏ, ਤੁਸੀਂ ਨੌਨ SDS ਕੈਟਾਗਰੀ ਜਨਰਲ ਕੈਟਾਗਰੀ ਦੇ ਵਿੱਚ ਵੀਜ਼ਾ ਅਪਲਾਈ ਕਰੋ, ਵੀਜ਼ਾ ਚਾਂਸਿਸ ਆਰ ਸਟਿਲ ਦ ਸੇਮ ਐਂਡ ਜਿਹੜੀ ਵੀਜ਼ੇ ਦੀ ਵੈਲਿਊ ਆ ਉਹ ਸੇਮ ਹੀ ਹੈ, ਵੀਜ਼ਾ ਤੁਹਾਨੂੰ ਕੈਨੇਡਾ ਦਾ ਹੀ ਮਿਲਣਾ, ਕੋਈ SDS ਦਾ ਵੱਖਰਾ ਵੀਜ਼ਾ ਨਹੀਂ ਹੈਗਾ ਕਿ ਉੱਥੇ 2 ਸਾਲ ਹੋਰ ਵੱਧ ਸਟੇ ਮਿਲ ਗਿਆ ਤੇ ਨੌਨ SDS ਵਾਲੇ ਨੂੰ ਵਾਪਸ ਆਉਣਾ ਪਊਗਾ। ਸੋ ਇਹ ਇੱਕ ਮੇਜਰ ਟੌਪਿਕ ਸੀਗਾ ਜਿਹੜਾ ਮੈਂ ਡਿਸਕਸ ਕਰਨਾ ਚਾਹੁੰਦਾ ਸੀ। ਹੁਣ ਆ ਜਾਈਏ ਕਿ ਕੈਨੇਡਾ ਦੇ ਵਿੱਚ ਵੀਜ਼ਾਸ ਕਿਹੜੇ ਇਨਟੇਕ ਦੇ ਲੱਗ ਰਿਹਾ, ਕਿਹੜੀ ਐਡਮਿਸ਼ਨਸ ਕਿਹੜੇ ਕੋਰਸਿਸ ਦੇ ਵਿੱਚ ਹੋ ਰਹੀਆਂ। ਜੇ ਅੱਜ ਦੀ ਡੇਟ 'ਚ ਗੱਲ ਕਰਾਂ ਤਾਂ ਮੋਸਟ ਆਫ ਦੀ ਕਮਿਊਨਿਟੀ ਕਾਲਜਿਸ ਜਾਂ ਮੋਸਟ ਆਫ ਦੀ ਏਜੰਟਸ ਜਿੱਥੇ ਤੁਸੀਂ ਜਾ ਕੇ ਅਪਲਾਈ ਕਰਦੇ ਹੋ ਉੱਥੇ ਜਾ ਕੇ ਤੁਹਾਨੂੰ ਜਵਾਬ ਕੀ ਮਿਲਦਾ ਕਿ ਭਾਈ ਸਪਟੰਬਰ ਇਨਟੇਕ 'ਚ ਸੀਟਾਂ ਨਹੀਂ ਹੈਗੀਆਂ। ਜਨਵਰੀ 2020 ਦੀ ਗੱਲ ਕਰ ਲਓ, ਜਨਵਰੀ 2020 'ਚ ਅਪਲਾਈ ਕਰਾਂਗੇ ਜਾਂ ਜਨਵਰੀ 2020 ਵੀ ਨਹੀਂ ਹੈਗਾ ਕਿਸੇ ਕੋਲ ਤੇ ਉਹ ਮਈ 2020 'ਚ ਅਪਲਾਈ ਕਰਾਂਗੇ। ਬਹੁਤ ਸਾਰੇ ਕਾਲਜਿਸ ਇੱਦਾਂ ਦੇ ਨੇ ਜਿਹੜੇ ਕਹਿੰਦੇ ਆ ਕਿ ਸਾਡੇ ਕੋਲ ਆ ਪਰਟੀਕੁਲਰ ਕੋਰਸਿਸ ਤਾਂ ਮਈ 2020 'ਚ ਨੇ, ਇਹ ਤਾਂ ਜਨਵਰੀ ਵਿੱਚ ਵੀ ਹੈ। ਸੋ ਅੱਜ ਦੀ ਡੇਟ ਦੇ ਵਿੱਚ ਕੀ ਆਪਸ਼ਨਸ ਤੁਹਾਡੇ ਲਈ ਅਵੇਲੇਬਲ ਹੈਗੀਆਂ? ਜੇ ਮੈਂ ਓਮ ਗਲੋਬਲ ਦੀ ਗੱਲ ਕਰਾਂ, ਤੁਸੀਂ ਸਾਡੇ ਆਫਿਸਿਸ ਜਾਂ ਬ੍ਰਾਂਚ ਵਿਜ਼ਿਟ ਕਰਦੇ ਹੋ, ਸਪਟੈਂਬਰ ਇਨਟੇਕ ਲਈ ਹਜੇ ਵੀ 30 ਤੋਂ 32 ਵੱਖਰੇ ਵੱਖਰੇ ਡਿਪਲੋਮਾਸ ਦੇ ਵਿੱਚ, 30 ਤੋਂ 35 ਵੱਖਰੇ ਵੱਖਰੇ ਕੋਰਸਿਸ ਦੇ ਵਿੱਚ ਸੀਟਸ ਅਵੇਲੇਬਲ ਹੈਗੀਆਂ ਜਿਹਦੇ 'ਚ ਤੁਸੀਂ ਸਪਟੈਂਬਰ ਇਨਟੇਕ ਦੇ ਵਿੱਚ ਜਾ ਕੇ ਪੜ੍ਹਾਈ ਕਰ ਸਕਦੇ ਹੋ। ਇਹ ਆਪਸ਼ਨਸ ਟੋਰੋਂਟੋ, ਵੈਨਕੂਵਰ, ਕੁਛ ਆਪਸ਼ਨਸ ਮੋਂਟਰੀਅਲ, ਇਹ ਸਾਰੀ ਜਗ੍ਹਾ ਤੇ ਇਹ ਆਪਸ਼ਨਸ ਅਵੇਲੇਬਲ ਹੈਗੀਆਂ। ਸੋ ਜੇ ਤੁਸੀਂ ਸਪਟੰਬਰ ਇਨਟੇਕ ਲਈ ਜਾਣਾ ਚਾਹੁੰਦੇ ਹੋ, ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਜੇ ਸਾਡੇ ਕੋਲ ਵਿਜ਼ਿਟ ਕਰਦੇ ਹੋ ਤਾਂ ਸਪਟੰਬਰ ਇਨਟੇਕ ਲਈ ਤੁਹਾਡਾ ਵੀਜ਼ਾ ਅਪਲਾਈ ਕੀਤਾ ਜਾ ਸਕਦਾ। ਜਿਹੜੀ ਆਫਰ ਲੈਟਰ ਦੀ ਸਪੀਡ ਹੈ ਜਾਂ ਜਿਹੜੀ LOA ਦੀ ਸਪੀਡ ਹੈ ਅਨਮੈਚਡ ਹੈ। ਮੈਂ ਨਹੀਂ ਕਹਿੰਦਾ ਜੀ 1 ਦਿਨ 'ਚ ਆਜੂਗੀ ਜਾਂ 2 ਦਿਨ 'ਚ ਆਜੂਗੀ, ਇਟ ਇਜ਼ ਅਨਮੈਚਡ ਕਿ ਤੁਸੀਂ ਜੇ ਤੁਹਾਡੇ ਡਾਕੂਮੈਂਟਸ ਤੁਹਾਡੇ ਵੱਲੋਂ ਤਿਆਰ ਹੈ, ਤੁਸੀਂ ਸਾਡੇ ਕੋਲ ਡਾਕੂਮੈਂਟਸ ਲੈ ਕੇ ਆਉਂਦੇ ਹੋ, ਸੇਮ ਡੇ ਤੁਹਾਡਾ GIC ਅਕਾਊਂਟ ਪ੍ਰੋਸੈਸ ਹੋ ਜਾਏਗਾ। ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਤੁਸੀਂ ਆਪਣੀ ਫੀਸ ਟ੍ਰਾਂਸਫਰ ਕਰ ਸਕਦੇ ਹੋ GIC ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਮਤਲਬ ਵਿਦ ਇਨ 15 ਡੇਜ਼ ਤੁਹਾਡੀ ਫਾਈਲ ਅੰਬੈਸੀ ਦੇ ਵਿੱਚ ਲੌਂਚ ਹੋ ਜਾਏਗੀ। ਜੇ ਤੁਸੀਂ ਵੀ ਸਪੀਡ ਨਾਲ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਹੋ ਤੇ ਹੋ ਸਕਦਾ ਇਹ ਫਾਈਲ ਇੱਕ ਹਫਤੇ ਦੇ ਅੰਦਰ ਫਾਈਲ ਅੰਬੈਸੀ ਦੇ ਵਿੱਚ ਲੌਂਚ ਹੋ ਜਾਏ ਜੇ ਤੁਹਾਡੇ ਕੋਲ ਡਾਕੂਮੈਂਟੇਸ਼ਨ ਪੂਰੀ ਹੈ। ਅਸੀਂ ਡਾਕੂਮੈਂਟੇਸ਼ਨ ਨੂੰ ਟਾਈਮ ਨਹੀਂ ਲਾਉਂਦੇ। ਅਦਰਵਾਈਜ਼ ਵਿਦ ਇਨ 2 ਵੀਕਸ 1 ਅਗਸਤ ਜਿਹੜੀ ਡੇਟ ਹੁੰਦੀ ਹੈ ਉਹ ਕੈਨੇਡਾ ਦਾ ਸਪਟੈਂਬਰ ਇਨਟੇਕ ਨੂੰ ਅਪਲਾਈ ਕਰਨ ਲਈ ਲਾਸਟ ਡੇਟ ਹੁੰਦੀ ਹੈ। ਸੋ ਜਿੱਦਾਂ ਜਿੱਦਾਂ ਆਪਾਂ ਅੱਗੇ ਤੁਰੇ ਜਾਂਦੇ ਹਾਂ ਉੱਦਾਂ ਉੱਦਾਂ ਸੀਟਸ ਜਿਹੜੀਆਂ ਹੈਗੀਆਂ ਜਾਂ ਕੋਰਸਿਸ ਜਿਹੜੇ ਹੈਗੇ ਆ ਉਹਦੇ ਵਿੱਚ ਨੰਬਰ ਆਫ ਐਪਲੀਕੇਸ਼ਨ ਜਿਹੜੀਆਂ ਉਹ ਲੈ ਸਕਦੇ ਉਹ ਘੱਟਦੀਆਂ ਜਾ ਰਹੀਆਂ। ਸੋ ਜੇ ਤੁਸੀਂ ਹਜੇ ਵੀ ਸਪਟੈਂਬਰ ਇਨਟੇਕ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਪਟੈਂਬਰ ਇਨਟੇਕ ਲਈ ਵੱਖਰੇ ਵੱਖਰੇ ਕੋਰਸਿਸ ਜਿਹਦੇ ਵਿੱਚ ਆਪਾਂ ਬਿਜ਼ਨਸ, ਮਾਰਕੀਟਿੰਗ, ਹੋਸਪਿਟੈਲਿਟੀ, ਸਿਵਲ ਇੰਜੀਨੀਅਰਿੰਗ, ਮਕੈਨੀਕਲ ਇੰਜੀਨੀਅਰਿੰਗ, ਪਰਸਨਲ ਸਪੋਰਟ ਵਰਕਰ, ਮੈਡੀਕਲ ਆਫਿਸ ਅਸਿਸਟੈਂਟ, ਕਾਨਫਰੰਸ ਇਵੈਂਟ ਪਲੈਨਰ, ਨੈਟਵਰਕ ਐਡਮਿਨ, IT, ਕੰਪਿਊਟਰ ਸਾਇੰਸ, ਸੋ ਬਹੁਤ ਸਾਰੇ ਕੋਰਸਿਸ ਜਿਹੜੇ ਨੇ ਉਹਨਾਂ ਵਿੱਚ ਸੀਟਸ ਅਜੇ ਵੀ ਅਵੇਲੇਬਲ ਨੇ। ਤੁਸੀਂ ਸਪਟੈਂਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ ਔਰ 15 ਦਿਨ ਦੇ ਅੰਦਰ ਅੰਦਰ ਤੁਹਾਡੀ ਫਾਈਲ ਅੰਬੈਸੀ ਲੱਗ ਸਕਦੀ ਹੈ ਜੇ ਤੁਸੀਂ ਸਾਰੇ ਡਾਕੂਮੈਂਟ ਤੁਹਾਡੇ ਤਿਆਰ ਨੇ, ਤੁਸੀਂ ਪ੍ਰਪੇਅਰਡ ਹੋ ਕਿ ਤੁਸੀਂ ਜਾਣਾ ਚਾਹੁੰਦੇ ਹੋ।
ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੀਸ ਤੁਸੀਂ ਸਾਡੇ ਕਿਸੇ ਵੀ ਦਫ਼ਤਰ ਜਾ ਕੇ, ਕਿਸੇ ਵੀ ਆਫਿਸ ਜਾ ਕੇ ਪਹਿਲਾਂ ਨਹੀਂ ਦੇਣੀ। ਕੋਈ ਵੀ ਪੈਸਾ ਕਿਸੇ ਵੀ ਬ੍ਰਾਂਚ ਦੇ ਵਿੱਚ ਜਾ ਕੇ ਤੁਸੀਂ ਪਹਿਲਾਂ ਕੋਈ ਪੈਸਾ ਨਹੀਂ ਦੇਣਾ। ਜਦ ਤੱਕ ਤੁਹਾਡਾ ਵੀਜ਼ਾ ਨਹੀਂ ਲੱਗ ਜਾਂਦਾ, ਤੁਸੀਂ ਕਿਸੇ ਨੂੰ 1 ਰੁਪਿਆ ਨਹੀਂ ਦੇਣਾ। ਜਸਟ ਇਨ ਕੇਸ ਤੁਹਾਡਾ ਵੀਜ਼ਾ ਨਹੀਂ ਲੱਗਦਾ, ਵੀਜ਼ਾ ਰਿਫਿਊਜ਼ ਹੁੰਦਾ, ਤੁਹਾਡਾ ਮੋਨਿਟਰੀ ਲਾਸ, ਪੈਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਏਗਾ। ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਕੋਈ ਸਵਾਲ ਹੈਗਾ ਵੈ, ਸਾਡੇ ਆਫਿਸ ਕਾਲ ਸੈਂਟਰ ਨੰਬਰ 'ਤੇ ਕਾਲ ਕਰੋ, ਬ੍ਰਾਂਚਿਸ ਵਿਜ਼ਿਟ ਕਰੋ, ਉੱਥੇ ਕਾਉਂਸਲਰਸ ਨੂੰ ਮਿਲੋ, ਬ੍ਰਾਂਚ ਮੈਨੇਜਰ ਨੂੰ ਮਿਲੋ। ਨਹੀਂ ਤਸੱਲੀ ਹੁੰਦੀ, ਉਹਨਾਂ ਨੂੰ ਕਹੋ ਮੇਰੇ ਨਾਲ ਅਪੁਆਇੰਟਮੈਂਟ ਤੁਹਾਡੀ ਰੱਖਣ, ਮੇਰੇ ਨਾਲ ਫੋਨ 'ਤੇ ਗੱਲ ਕਰਾਂ ਜੇ ਉਸ ਟਾਈਮ ਉਸ ਆਫਿਸ 'ਚ ਅਵੇਲੇਬਲ ਨਹੀਂ ਹੈਗਾ। ਸੋ ਅਲਟੀਮੇਟਲੀ ਕੈਨੇਡਾ ਲਈ, ਸਪਟੰਬਰ ਇਨਟੇਕ ਲਈ, ਦਿਸ ਇਜ਼ ਕਾਇੰਡ ਆਫ, ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਆਖਰੀ ਸੱਦਾ ਹੈ ਤੁਹਾਨੂੰ ਸਾਰਿਆਂ ਨੂੰ, ਕਿ ਅਗਲੇ 15-20 ਦਿਨ ਦੇ ਵਿੱਚ ਅਪਲਾਈ ਕਰ ਦਈਏ, ਜੂਨ ਮਹੀਨਾ ਰਹਿੰਦੇ ਰਹਿੰਦੇ ਅਪਲਾਈ ਕਰ ਦਈਏ। ਅੱਜ ਮੇਰੇ ਕੋਲ 30-35 ਕੋਰਸਿਸ ਦੇ ਵਿੱਚ ਸੀਟਾਂ ਅਵੇਲੇਬਲ ਨੇ, ਬਟ ਕੱਲ ਪਰਸੋਂ ਜਾਂ ਹਫ਼ਤੇ ਬਾਅਦ ਜਾਂ 10 ਦਿਨ ਬਾਅਦ, ਜਿਸ ਤਰੀਕੇ ਦੇ ਨਾਲ ਕੈਨੇਡਾ ਦਾ ਕਰੇਜ਼ ਹੈ, ਜਿਸ ਤਰੀਕੇ ਨਾਲ ਸਟੂਡੈਂਟ ਅੱਜ ਦੀ ਡੇਟ 'ਚ ਕੈਨੇਡਾ ਜਾਣਾ ਚਾਹੁੰਦਾ, ਕਿਸ ਦਿਨ ਕਿਹੜੇ ਕੋਰਸ ਦੇ ਵਿੱਚ ਸੀਟਾਂ, ਮੈਂ ਹੀ ਤੁਹਾਨੂੰ ਜਵਾਬ ਦੇ ਦਾਂ ਕਿ ਨਹੀਂ ਮੇਰੇ ਕੋਲ ਹੁਣ ਇਸ ਕੋਰਸ ਦੇ ਵਿੱਚ ਸੀਟਾਂ ਅਵੇਲੇਬਲ ਨਹੀਂ ਹੈਗੀਆਂ, ਈਵਨ ਆਈ ਕੈਨ ਨਾਟ ਟੈਲ ਦੈਟ। ਸੋ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਅਪਲਾਈ ਕਰੋ। ਇੱਕ ਚੀਜ਼ ਹਮੇਸ਼ਾ ਸਾਰੇ ਕਹਿੰਦੇ ਆ ਕਿ ਜਿਹਦਾ ਰਿਫਿਊਜ਼ ਹੋ ਗਿਆ ਉਹਨੂੰ ਕੀ ਕੀਤਾ ਜਾਏ, ਕਿ ਜਿਹਦਾ ਨਵਾਂ ਕੇਸ ਹੈ, 2018 ਪਾਸ ਆਊਟ ਹੈ, 6 ਬੈਂਡ ਹੈ, 2019 ਪਾਸ ਆਊਟ ਹੈ, 6.5 ਬੈਂਡ ਹੈ, ਉਹਨੂੰ ਤਾਂ ਹਰ ਕੋਈ ਫੜੀ ਜਾਂਦਾ, ਹਰ ਕੋਈ ਕਹੀ ਜਾਂਦਾ ਤੇਰਾ ਵੀਜ਼ਾ ਮੈਂ ਲਵਾ ਦੂੰਗਾ। ਜਿਹੜਾ ਵਿਚਾਰਾ ਕਿਤੇ ਕੋਈ ਰਿਫਿਊਜ਼ ਹੋ ਗਿਆ, ਕੋਈ ਕਿਸੇ ਰੀਜ਼ਨ ਕਰਕੇ, ਕਿਸੇ ਕਾਲਜ ਯੂਨੀਵਰਸਿਟੀ ਤੋਂ, ਕਿਸੇ ਏਜੰਟ ਤੋਂ ਰਿਫਿਊਜ਼ ਹੋ ਗਿਆ, ਕਿਸੇ 1 'ਚ ਉਹਦੇ 5.5 ਬੈਂਡ ਹੈ ਜਾਂ 2 'ਚ 5.5 ਬੈਂਡ ਹੈ, ਉਹ ਸਾਰੇ ਸਟੂਡੈਂਟਸ ਵੀ 100% ਐਲੀਜੀਬਲ ਨੇ ਕਿ ਫੀਸ ਆਫਟਰ ਵੀਜ਼ਾ ਜਾਂ ਸਾਰੇ ਪੈਸੇ ਆਫਟਰ ਵੀਜ਼ਾ ਦੇ ਵਿੱਚ ਆ ਕੇ ਉਹ ਵੀ ਅਪਲਾਈ ਕਰ ਸਕਦੇ ਆ, ਇਰਰਿਸਪੈਕਟਿਵ ਤੁਹਾਡੀ ਰਿਫਿਊਜ਼ਲ 1 ਵਾਰੀ ਹੈ, 2 ਵਾਰੀ ਹੈ, 3 ਵਾਰੀ ਹੈ। ਦ ਓਨਲੀ ਥਿੰਗ ਵੀ ਵਾਂਟ ਟੂ ਸੀ ਇਜ਼ ਕਿ ਤੁਹਾਡੀ ਰਿਫਿਊਜ਼ਲ ਕਿਸੇ ਫਰੋਡ ਡਾਕੂਮੈਂਟ, ਕੋਈ ਫਰੋਡ ਇਨਫੋਰਮੇਸ਼ਨ, ਕੋਈ ਝੂਠ ਬੋਲਣ ਕਰਕੇ ਤਾਂ ਨਹੀਂ ਹੈਗੀ। ਕਿਉਂਕਿ ਜੇ ਕੋਈ ਫਰੋਡ ਇਨਫੋਰਮੇਸ਼ਨ ਜਾਂ ਕੋਈ ਫਰੋਡੋਲੈਂਟ ਡਾਕੂਮੈਂਟ ਕਰਕੇ ਤੁਹਾਡੀ ਰਿਫਿਊਜ਼ਲ ਹੈ, ਫਿਰ ਮੈਂ ਤਾਂ ਕੀ ਖੁਦ ਅੰਬੈਸੀ ਵੀ ਚਾਹ ਕੇ ਤੁਹਾਨੂੰ ਵੀਜ਼ਾ ਨਹੀਂ ਦੇ ਸਕਦੀ, ਬਿਕੋਜ਼ ਕਿਉਂਕਿ ਤੁਸੀਂ ਉਹਨਾਂ ਦਾ ਬ੍ਰੀਚ ਆਫ ਟਰੱਸਟ ਕੀਤਾ ਉਸ ਅੰਬੈਸੀ ਦਾ, ਉਸ ਅੰਬੈਸੀ ਨੂੰ ਗਲਤ ਡਾਕੂਮੈਂਟ ਦੇ ਕੇ ਉਹਨਾਂ ਨੂੰ ਬੇਵਕੂਫ ਬਣਾਉਣ ਦੀ 1 ਵਾਰੀ ਕੋਸ਼ਿਸ਼ ਕੀਤੀ ਹੈ। ਸੋ ਦੈਟ ਰੇਜ਼ਿਸ ਅ ਬਲੈਕ ਸਪੋਟ ਔਨ ਯੂ, ਇਸ ਕਰਕੇ ਉਹਦੇ ਵਿੱਚ ਵੀਜ਼ਾ ਅਪਲਾਈ ਨਹੀਂ ਹੁੰਦਾ। ਸੋ ਜੇ ਤੁਹਾਡਾ ਕਿਸੇ ਫਰੋਡ ਡਾਕੂਮੈਂਟ ਜਾਂ ਫਰੋਡਲੈਂਟ ਇਨਫੋਰਮੇਸ਼ਨ ਕਰਕੇ ਵੀਜ਼ਾ ਰਿਫਿਊਜ਼ ਹੈ, ਫਿਰ ਸਾਨੂੰ ਮਾਫ਼ੀ ਦਿਓ, ਫਿਰ ਅਸੀਂ ਵੀ ਤੁਹਾਡਾ ਵੀਜ਼ਾ ਅਪਲਾਈ ਨਹੀਂ ਕਰ ਸਕਦੇ, ਲਵਾ ਨਹੀਂ ਸਕਦੇ। ਤੁਸੀਂ ਕੋਈ ਹੋਰ ਕੰਟਰੀ ਜਾਂ ਕੋਈ ਹੋਰ ਆਪਸ਼ਨਸ ਵਾਲੇ ਪਾਸੇ ਦੇਖਣਾ ਸ਼ੁਰੂ ਕਰ ਦਿਓ, ਰਾਦਰ ਦੈਨ ਵੇਸਟਿੰਗ ਯੋਰ ਟਾਈਮ ਕਿ ਨਹੀਂ ਮੈਂ ਕੈਨੇਡਾ ਹੀ ਜਾਣਾ ਚਾਹੇ ਮੇਰਾ ਰਿਫਿਊਜ਼ ਹੋ ਗਿਆ। ਉਸ ਤੋਂ ਇਲਾਵਾ ਕਿਸੇ ਵੀ ਰੀਜ਼ਨ ਕਰਕੇ ਕਿਸੇ ਵੀ ਸਟੂਡੈਂਟ ਦਾ ਕੋਈ ਵੀਜ਼ਾ ਰਿਫਿਊਜ਼ ਹੈ, ਆਪਣੀ ਰਿਫਿਊਜ਼ਲ ਲੈਟਰ ਲਓ, ਰਿਫਿਊਜ਼ਲ ਲੈਟਰ ਲੈ ਕੇ ਸਾਡੇ ਕੋਲ ਆਓ, ਆਪਣੇ ਡਾਕੂਮੈਂਟਸ ਲਓ, ਡਾਕੂਮੈਂਟਸ ਲੈ ਕੇ ਆਓ। ਜੇ ਤੁਸੀਂ GIC ਜਮ੍ਹਾਂ ਕਰਾਈ ਹੋਈ ਹੈ, GIC ਆਪਣੀ ਜਮ੍ਹਾਂ ਰਹਿਣ ਦਿਓ, ਉਸੇ GIC ਦੇ ਬੇਸਿਸ ਦੇ ਉੱਤੇ 1 ਹਫ਼ਤੇ ਦੇ ਅੰਦਰ ਅੰਦਰ, ਵਿਦਇਨ 1 ਵੀਕ, ਤੁਸੀਂ ਆਪਣੀ ਰਿਫਿਊਜ਼ਲ ਲੈਟਰ ਔਰ ਡਾਕੂਮੈਂਟ ਲੈ ਕੇ ਔਰ ਉਹ GIC ਸਰਟੀਫਿਕੇਟ ਲੈ ਕੇ ਮੇਰੇ ਕੋਲ ਆ ਜਾਓ 1 ਹਫ਼ਤੇ ਦੇ ਅੰਦਰ ਅੰਦਰ। ਅੱਜ ਟਿਊਜ਼ਡੇ ਹੈ, ਅਗਲੇ ਟਿਊਜ਼ਡੇ ਤੱਕ ਤੁਹਾਡੀ ਫਾਈਲ ਅੰਬੈਸੀ ਦੇ ਅੰਦਰ ਹੋਏਗੀ। ਜਿਸ ਦਿਨ ਤੁਸੀਂ ਆਓਗੇ ਉਸ ਤੋਂ 1 ਹਫ਼ਤਾ ਗਿਲਿਓ, ਤੁਹਾਡੀ ਫਾਈਲ ਦੁਬਾਰਾ ਅੰਬੈਸੀ ਦੇ ਵਿੱਚ ਲੱਗ ਜਾਏਗੀ, ਤੁਸੀਂ ਕੋਈ ਪੈਸਾ ਸਾਨੂੰ ਪਹਿਲਾਂ ਨਹੀਂ ਦੇਣਾ। ਸੋ ਉਹ ਇੱਕ ਜਨਰਲ ਕੁਛ ਚੀਜ਼ਾਂ ਸੀ ਜਿਹੜੀਆਂ ਮੈਂ ਪਿਛਲੇ 3-4 ਦਿਨ ਤੋਂ ਅਬਜ਼ਰਵ ਕਰ ਰਿਹਾ ਸੀ, ਜਾਂ ਇਹ ਸਵਾਲ ਮੈਨੂੰ ਪੁੱਛੇ ਜਾ ਰਹੇ ਸੀ ਰੈਗੂਲਰਲੀ ਔਨ ਅ ਡੇਲੀ ਬੇਸਿਸ, ਤੇ ਸਟੂਡੈਂਟਸ ਨੂੰ ਕਾਫੀ ਕਨਫਿਊਜ਼ਨ ਸੀਗੀਆਂ, ਜਿਨ੍ਹਾਂ ਦੇ ਚਲੋ ਜਵਾਬ ਅਸੀਂ ਨਾਲੋ ਨਾਲ ਉਹਨਾਂ ਨੂੰ ਦੇ ਰਹੇ ਹਾਂ। ਇਸ ਤੋਂ ਇਲਾਵਾ ਵੀ ਤੁਹਾਡਾ ਕੈਨੇਡਾ ਨੂੰ ਲੈ ਕੇ ਕੋਈ ਵੀ ਕੁਐਸਚਨ ਹੈ, ਤੁਸੀਂ 9161 9167 ਨੰਬਰ ਤੇ ਵਟਸਐਪ ਕਰਕੇ ਉਹ ਕੁਐਸਚਨ ਛੱਡ ਸਕਦੇ ਹੋ। ਮੈਂ ਦੁਬਾਰਾ ਲਾਈਵ ਹੋਊਂਗਾ, ਉਹਨਾਂ ਕੁਐਸਚਨਸ ਦੇ ਜਵਾਬ ਦਊਂਗਾ ਜਿਹੜੇ ਕੁਐਸਚਨ ਤੁਸੀਂ ਛੱਡੇ ਹੋਗੇ। 9216192167 ਇਸ ਨੰਬਰ ਦੇ ਉੱਤੇ ਵਟਸਐਪ ਕਰਕੇ ਆਪਣੇ ਕੁਐਸਚਨ ਛੱਡ ਦਿਓ, ਮੈਂ ਲਾਈਵ ਹੋ ਕੇ ਦੁਬਾਰਾ ਤੁਹਾਡੇ ਉਹਨਾਂ ਕੁਐਸਚਨਸ ਦੇ ਜਵਾਬ ਦਊਂਗਾ। ਅੱਜ ਸ਼ਾਮ ਨੂੰ ਦਵਾਂ ਜਾਂ ਕੱਲ੍ਹ ਸਵੇਰ ਨੂੰ ਦਵਾਂ, ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਦਿੱਤੇ ਜਾਊਗੇ। ਮੀਨਵਾਈਲ ਕਰਮਵੀਰ ਜੀ ਨੇ ਪੁੱਛਿਆ ਕਿ 6 in each band ਡਿਪਲੋਮਾ ਇਨ ਸਿਵਲ ਕੈਨ ਆਈ ਅਪਲਾਈ ਫੋਰ ਸਪਟੰਬਰ ਇਨਟੇਕ। ਕਰਮਵੀਰ ਬਿਲਕੁਲ ਕਰ ਸਕਦੇ ਹੋ, 8 ਬੈਕਲੋਗ ਨੇ, ਕੋਈ ਪ੍ਰੋਬਲਮ ਨਹੀਂ। ਤੁਸੀਂ ਆਪਣੇ ਡਾਕੂਮੈਂਟਸ ਲਓ, ਡਾਕੂਮੈਂਟਸ ਲੈ ਕੇ ਆ ਜਾਓ, ਸਿਵਲ ਇੰਜੀਨੀਅਰਿੰਗ ਦੇ ਡਿਪਲੋਮੇ ਦੇ ਵਿੱਚ ਤੁਸੀਂ ਐਲੀਜੀਬਲ ਹੋ, ਸੀਟਸ ਵੀ ਹੈਗੀਆਂ ਟੋਰੋਂਟੋ ਦੇ ਵਿੱਚ ਤੁਹਾਨੂੰ ਭੇਜਾਂਗੇ। ਸੋ ਜਦੋਂ ਤੁਸੀਂ ਡਾਕੂਮੈਂਟ ਲੈ ਕੇ ਆਓਗੇ ਬਾਕੀ ਸਾਰੀ ਡਿਟੇਲਸ ਤੁਹਾਨੂੰ ਉੱਥੇ ਦਿੱਤੀ ਜਾਊਗੀ। ਸੋ ਦੋਸਤੋ ਇਹ ਕੁਛ ਚੀਜ਼ਾਂ ਸੀਗੀਆਂ ਕੈਨੇਡਾ ਦੇ ਬਾਰੇ ਜਿਹੜੀਆਂ ਤੁਹਾਨੂੰ ਦੱਸਣੀਆਂ ਮੈਨੂੰ ਲੱਗ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਜ਼ਰੂਰੀ ਹੈ।
ਵੈਰੀ ਕਾਮਨ ਥਿੰਗਸ ਬਟ ਹਜੇ ਵੀ ਬਹੁਤ ਸਾਰੇ ਲੋਕਾਂ ਤੱਕ ਨਹੀਂ ਪਹੁੰਚੀ। ਦੋ ਤਿੰਨ ਦਿਨ ਪਹਿਲਾਂ ਤੱਕ ਮੈਨੂੰ ਵੀ ਲੱਗਦਾ ਸੀ ਕਿ ਹੁਣ ਅੱਜ ਦੀ ਡੇਟ 'ਚ ਹਰੇਕ ਨੂੰ ਪਤਾ ਕਿ SDS ਕੀ ਹੁੰਦਾ ਹੈ ਤੇ GIC ਕੀ ਹੁੰਦਾ ਤੇ ਕਿੰਨੇ ਪੈਸੇ ਜਾਂਦੇ ਆ ਤੇ ਕਿੰਨੇ ਪੈਸੇ ਆਉਂਦੇ ਆ ਵਾਪਸ। ਬਟ ਤਿੰਨ ਚਾਰ ਦਿਨਾਂ ਤੋਂ ਸਟੂਡੈਂਟਸ ਦੇ ਕੁਐਸਚਨ ਸੁਣ ਕੇ ਉਹਨਾਂ ਨਾਲ ਗੱਲਬਾਤ ਕਰਕੇ ਲੱਗਿਆ ਕਿ ਨਹੀਂ, ਇਹ ਇਨਫੋਰਮੇਸ਼ਨ ਇੱਕ ਵਾਰੀ ਦੁਬਾਰਾ ਜ਼ਰੂਰ ਤੁਹਾਨੂੰ ਦੇਣੀ ਚਾਹੀਦੀ ਹੈ। ਸੋ 9216192167 ਤੇ ਵਟਸਐਪ ਕਰ ਦਿਓ ਆਪਣੇ ਕੁਐਸਚਨ, ਦੁਬਾਰਾ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ। ਥੈਂਕ ਯੂ ਸੋ ਮਚ, ਸਤਿ ਸ਼੍ਰੀ ਅਕਾਲ।